हाँ जी बेटा जी, ਇਹ ਪਹਿਲੇ ਚੈਪਟਰ ਦਾ ਲਾਸਟ ਲੈਕਚਰ ਹੈਗਾ ਜੇ। ਇਹਦੇ ਵਿੱਚ ਆਪਾਂ ਕਰਾਂਗੇ ਸਸਟੇਨੇਬਲ ਡਿਵੈਲਪਮੈਂਟ। ਹੁਣ ਤੁਹਾਨੂੰ ਪਤਾ ਹੈ ਲਗਾਤਾਰ ਆਪਾਂ ਡਿਵੈਲਪਮੈਂਟ ਹੁੰਦੀਆਂ ਸਾਡੀ ਕੰਟਰੀਜ਼ ਵਿੱਚ, ਹਰ ਪੂਰੇ ਕਰੋਸ ਦਾ ਵਰਲਡ ਡਿਵੈਲਪਮੈਂਟ ਹੁੰਦੀ ਹੈ, ਕਈ ਨਵੀਆਂ ਚੀਜ਼ਾਂ ਬਣਾਈ ਜਾ ਰਹੀਆਂ। ਬਟ ਇਹਦੇ ਨਾਲ ਕੀ ਹੋ ਰਿਹਾ ਆ ਕਿ ਜਿਹੜੇ ਨੈਚੁਰਲ ਰਿਸੋਰਸ ਹੈਗੇ, ਜਿਹੜੇ ਸਾਨੂੰ ਪਦਾਰਥ ਮਿਲਦੇ ਨੈਚੁਰਲੀ, ਉਹ ਵੀ ਬਹੁਤ ਤੇਜ਼ੀ ਨਾਲ ਖਤਮ ਹੋ ਰਹੇ ਨੇ। ਬਾਕੀ ਤੇਲ ਕੋਲਾ ਬੜੀ ਛੇਤੀ ਖਤਮ ਹੋ ਰਿਹਾ, ਵਾਤਾਵਰਨ ਬੜਾ ਦੂਸ਼ਿਤ ਹੋ ਰਿਹਾ। ਫਿਰ ਬਾਅਦ 'ਚੋਂ ਤੁਹਾਡਾ ਪੇੜ ਪੂੜ ਖਤਮ ਹੋ ਰਹੇ ਆ, ਕਈ ਜਾਨਵਰ ਖਤਮ ਹੋ ਰਹੇ ਨੇ। ਠੀਕ ਹੈ ਜੀ, ਹੋ ਸਕਦਾ ਆਉਣ ਵਾਲੀ ਜਨਰੇਸ਼ਨਾਂ 'ਚ ਕਈਆਂ ਨੂੰ ਸ਼ੇਰ ਦਿਖੇ ਨਾ, ਸਿਰਫ ਕਾਪੀਆਂ 'ਚ ਹੀ ਵਿਖਿਆ ਕਰੇ। ਠੀਕ ਹੈ ਜੀ, ਇਸ ਕਰਕੇ ਸਸਟੇਨੇਬਲ ਡਿਵੈਲਪਮੈਂਟ ਦਾ ਮਤਲਬ ਕੀ ਹੈ, ਡਿਵੈਲਪਮੈਂਟ ਕਰਨੀ ਹੈ ਬਟ ਇਸ ਤਰੀਕੇ ਨਾਲ ਕਰਨੀ ਹੈ ਤਾਂ ਕਿ ਜਿਹੜੇ ਰਿਸੋਰਸਿਸ ਸਾਨੂੰ ਅੱਜ ਕੱਲ੍ਹ ਆਪਾਂ ਵਰਤ ਰਹੇ ਹਾਂ, ਸਾਡੀ ਆਉਣ ਵਾਲੀ ਜਨਰੇਸ਼ਨ ਵੀ ਉਹ ਵਰਤ ਸਕਣ, ਕਾਫੀ ਟਾਈਮ ਤੱਕ ਇਹ ਖਤਮ ਨਾ ਹੋਣ। ਚੰਗੀ ਡਿਵੈਲਪਮੈਂਟ ਕਰਨੀ ਹੈ ਇੱਦਾਂ ਕਿ ਜਿਹੜੀ ਸਸਟੇਨੇਬਲ ਹੋਵੇ, ਕਿ ਕੋਈ ਵੀ ਚੀਜ਼ ਜ਼ਿਆਦਾ ਬੈਲੈਂਸ ਖਰਾਬ ਨਾ ਹੋਵੇ, ਨੈਚੁਰਲ ਬੈਲੈਂਸ। ਠੀਕ ਹੈ ਜੀ, ਇਹਦਾ ਮਤਲਬ ਇਹ ਹੁੰਦਾ ਜੀ। ਮਤਲਬ ਪੜ੍ਹ ਲੈਂਦੇ ਹਾਂ, ਪਲੈਨਿੰਗ ਆਫ ਡਿਵੈਲਪਮੈਂਟ ਇਨ ਅ ਵੇ, ਡਿਵੈਲਪਮੈਂਟ ਆਪਾਂ ਇੱਦਾਂ ਪਲਾਨ ਕਰਨੀ ਹੈ ਦੈਟ ਨੈਚੁਰਲ ਰਿਸੋਰਸਿਸ ਕੈਨ ਬੀ ਯੂਜ਼ ਫॉर ਲੌਂਗ ਟਾਈਮ ਈਵਨ ਬਾਈ ਕਮਿੰਗ ਜਨਰੇਸ਼ਨ। ਆਉਣ ਵਾਲੀ ਜਨਰੇਸ਼ਨ ਵੀ ਨੈਚੁਰਲ ਰਿਸੋਰਸਿਸ ਨੂੰ ਵਰਤ ਸਕੇ, ਇੱਦਾਂ ਡਿਵੈਲਪਮੈਂਟ ਸੋਚਣੀ ਹੈ ਆਪਾਂ ਜੋ ਡਿਵੈਲਪਮੈਂਟ ਕਰਨੀ ਹੈ ਤਾਂ ਜਿੰਨੇ ਰਿਸੋਰਸਿਸ ਅਵੇਲੇਬਲ ਉਹਨਾਂ ਦਾ ਮਿਨੀਮਮ ਵਰਤੋਂ ਕਰਦੇ ਹੋਏ ਤੈਅ ਕਰਨੀ ਹੈ, ਅਤੇ ਨਾਲ ਪਾਪੂਲੇਸ਼ਨ 'ਤੇ ਵੀ ਕੰਟਰੋਲ ਰੱਖਣਾ, ਅਤੇ ਜਿਹੜਾ ਵੇਸਟ ਮਟੀਰੀਅਲ ਜਨਰੇਟ ਹੁੰਦਾ ਆ ਉਹਦੇ 'ਤੇ ਵੀ ਕੀ ਰੱਖਣਾ ਹੈ, ਕੰਟਰੋਲ। ਅਸੀਂ ਵੇਖੋ ਨੋਰਮਲੀ ਸਭ ਤੋਂ ਇੱਕ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ ਵਾ, ਤੁਸੀਂ ਲੋਕਾਂ ਨੇ ਘਰਾਂ ਵਿੱਚ ਪਾਣੀ ਦੇ ਟੱਬ ਲਾ, ਅਤੇ ਵੱਡੇ ਵੱਡੇ ਜਕੂਜ਼ੀ ਬਾਥ ਟੱਬ ਲੱਗ ਗਏ, ਸਵਿਮਿੰਗ ਪੂਲ ਲੱਗ ਗਏ, ਉਹ ਵਾਟਰ ਦੀ ਵੇਸਟੇਜ ਹੀ ਹੈ ਬੇਸਿਕਲੀ। ਠੀਕ ਹੈ ਨਾ ਤਾਂ ਬੰਦੇ ਨੇ ਇੱਕ ਬਾਲਟੀ ਨਾਲ ਵੀ ਲੈਣਾ ਹੁੰਦਾ ਹੈ। ਠੀਕ ਹੈ ਨਾ, ਹੁਣ ਪਾਣੀ ਖਤਮ ਹੁੰਦਾ ਜਾ ਰਿਹਾ, ਪੰਜਾਬ 'ਚ ਵੀ ਪਾਣੀ ਖਤਮ ਹੋਣ ਦੀ ਕਗਾਰ 'ਤੇ ਹੈਗਾ। ਠੀਕ ਹੈ ਨਾ, ਅਤੇ ਸਾਨੂੰ ਹੁਣ ਅਸੀਂ ਭਾਂਡੇ ਧੋਂਦੇ ਹਾਂ, ਅਸੀਂ ਸ਼ੇਵ ਕਰਦੇ ਹਾਂ, ਫੋਰ ਐਗਜ਼ਾਮਪਲ ਨਾਈ ਦੁਕਾਨ 'ਤੇ ਜਾਂਦੇ ਹਾਂ ਜਾਂ ਕਿਤੇ ਵੀ, ਘਰੇ ਵੀ ਵੀ ਸ਼ੇਵ ਕਰਦੇ ਹਾਂ, ਅਤੇ ਵਾਸ਼ ਬੇਸਿਨ ਖੁੱਲ੍ਹਾ ਛੱਡ ਕੇ, ਟੈਪ ਖੁੱਲ੍ਹੀ ਛੱਡ ਕੇ ਸ਼ੇਵ ਕਰਦੇ ਰਹਿੰਦੇ ਹਾਂ। ਅਤੇ ਬੇਟੇ ਉਹ ਵਾਟਰ ਵੀ ਹੌਲੀ ਹੌਲੀ ਖਤਮ ਹੋ ਜਾਏਗਾ ਜੀ। ਹੋ ਸਕਦਾ ਤੁਹਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਾਣੀ ਖਰੀਦ ਕੇ ਵਰਤਣਾ ਪਿਆ ਕਰੇ, ਜਿੱਦਾਂ ਮਹਾਰਾਸ਼ਟਰ ਵਗੈਰਾ 'ਚ ਹੁੰਦਾ। ਚੇਨਈ 'ਚ ਪਾਣੀ ਖਤਮ ਹੀ ਹੋ ਗਿਆ ਕਹਿੰਦਾ ਹੋਰ ਹਿਊਮਨ ਲਿਵਿੰਗ ਹੈਬਿਟਸ ਮਸਟ ਬੀ ਚੇਂਜ ਟੂ ਮੇਕ ਸ਼ੋਰ ਸਮੂਥ ਅਵੇਲੇਬਿਲਿਟੀ ਆਫ ਰਿਸੋਰਸਿਸ ਫॉर ਐਵਰੀਵਨ ਅਰਾਊਂਡ ਦਾ ਵਰਲਡ। ਆਪਾਂ ਨੂੰ ਆਪਣੇ ਹੈਬਿਟ ਵਿੱਚ ਚੇਂਜ ਲਿਆਉਣ ਦੀ ਲੋੜ ਹੈਗੀ ਹੈ ਤਾਂ ਕਿ ਜਿਹੜੇ ਰਿਸੋਰਸਿਸ ਨੇ ਸਾਰੇ ਕਿਤੇ ਅਵੇਲੇਬਲ ਹੋਣ, ਹਰ ਕੋਈ ਇਹਨੂੰ ਬੜੇ ਆਰਾਮ ਨਾਲ ਵਰਤ ਸਕੇ। ਠੀਕ ਹੈ ਨਹੀਂ, ਇਹ ਨਹੀਂ ਜਿੱਥੇ ਜ਼ਿਆਦਾ ਪਾਣੀ ਹੈਗਾ ਉੱਥੇ ਅੰਨ੍ਹੇਵਾਹ ਪਾਣੀ ਵਰਤੀ ਜਾਓ ਤਾਂ ਕਿ ਖਤਮ ਹੋ ਜਾਏ। ਠੀਕ ਹੈ ਜੀ, ਉੱਥੇ ਵੀ ਪੀਪਲ, ਇਸ ਕਰਕੇ ਬੰਦਿਆਂ ਨੂੰ ਕੀ, ਪੀਪਲ ਸ਼ੁੱਡ ਬੀ ਐਜੂਕੇਟਿਡ ਐਂਡ ਟ੍ਰੇਨ ਟੂ ਕ੍ਰੀਏਟ ਕ੍ਰਿਟੀਕਲ ਐਂਡ ਰਿਸਪੋਂਸੀਬਲ ਐਟੀਟਿਊਡ ਟੂਵਰਡਸ ਐਵਰੀਡੇ ਕੰਜ਼ੰਪਸ਼ਨ। ਬੰਦਿਆਂ ਨੂੰ ਪੜ੍ਹਾਉਣ ਦੀ ਲੋੜ ਹੈ, ਪੜ੍ਹਾਉਣਾ ਐਜੂਕੇਟ ਕਰਨ ਦੀ ਲੋੜ ਹੈਗੀ ਹੈ ਤਾਂ ਕਿ ਉਹ ਅਵੇਲੇਬਲ ਰਿਸੋਰਸਿਸ ਨੂੰ ਧਿਆਨ ਨਾਲ ਵਰਤਣ ਅਤੇ ਵੇਸਟ ਘੱਟ ਕਰਨ। ਦਿਸ ਇਜ਼ ਦ ਮੀਨਿੰਗ ਆਫ ਸਸਟੇਨੇਬਲ ਡਿਵੈਲਪਮੈਂਟ। ਡਿਵੈਲਪਮੈਂਟ ਜ਼ਰੂਰ ਕਰੋ, ਡਿਵੈਲਪਮੈਂਟ ਮਾੜੀ ਨਹੀਂ ਹੈ, ਬਟ ਇਸ ਤਰੀਕੇ ਨਾਲ ਕਰੋ ਕਿ ਭਾਈ ਆਉਂਦੀ ਜਨਰੇਸ਼ਨ ਨੂੰ ਵੀ ਰਿਸੋਰਸਿਸ ਮਿਲਦੇ ਰਹਿਣ। ਤੁਹਾਨੂੰ ਕੁਐਸਚਨ ਆਏਗਾ ਸਸਟੇਨੇਬਲ ਡਿਵੈਲਪਮੈਂਟ ਦਾ, ਤੁਸੀਂ ਲਿਖ ਸਕਦੇ ਹੋ 3-4 ਪੁਆਇੰਟ। ਠੀਕ ਹੈ ਬੇਟਾ ਜੀ, ਚਲੋ ਜੀ, ਇਸੇ ਨਾਲ ਪਹਿਲਾ ਚੈਪਟਰ ਤੁਹਾਡਾ ਖਤਮ ਹੋ ਗਿਆ। ਧੰਨਵਾਦ।